ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਕਰਨਾਲ ਦੀਆਂ ਨੇ, ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਇਹ ਵੀਡੀਓ, ਜਿਸ ਵੀ ਤੁਸੀਂ ਦੇਖ ਸਕਦੇ ਹੋ ਕਿ ਕਰਨਾਲ ਦੇ ਸਦਰ ਪੁਲਿਸ ਸਟੇਸ਼ਨ ਦੇ ਸਾਹਮਣੇ ਇੱਕ ਵਿਅਕਤੀ ਦਰਖਤ ਤੇ ਚੜ ਕੇ ਬੈਠ ਗਿਆ। ਪੁਲਿਸ ਅਤੇ ਹੋਰ ਸਥਾਨਕ ਲੋਕਾਂ ਦੇ ਕਹਿਣ ਦੇ ਬਾਵਜੂਦ ਵੀ ਇਹ ਵਿਅਕਤੀ ਨੀਚੇ ਨਹੀਂ ਉਤਰ ਰਿਹਾ। ਜਾਣਕਾਰੀ ਮੁਤਾਬਿਕ ਦਰਖਤ ਤੇ ਬੈਠੇ ਇਸ ਵਿਅਕਤੀ ਨੇ ਆਪਣੇ ਹੀ ਭਾਂਜੇ ਦੇ ਸਿਰ ਵਿੱਚ ਕਿਸੇ ਘਰੇਲੂ ਗੱਲ ਨੂੰ ਲੈ ਕੇ ਸੱਟ ਮਾਰ ਦਿੱਤੀ। ਜਦੋਂ ਪੁਲਿਸ ਵੱਲੋਂ ਉਸ ਨੂੰ ਥਾਣੇ ਬੁਲਾਇਆ ਗਿਆ ਤਾਂ ਉਹ ਥਾਣੇ ਦੇ ਸਾਹਮਣੇ ਦਰਖਤ ਤੇ ਜਾ ਚੜਿਆ ਅਤੇ ਪੁਲਿਸ ਨੂੰ ਵੀ ਧਮਕੀ ਦੇਣ ਲੱਗਿਆ ਕਿ ਜੇਕਰ ਉਸ ਨੂੰ ਕਿਸੇ ਨੇ ਫੜਿਆ ਤਾਂ ਉਹ ਨੀਚੇ ਛਾਲ ਮਾਰ ਦੇਵੇਗਾ। ਫਿਲਹਾਲ ਪੁਲਿਸ ਵੱਲੋਂ ਉਸ ਨੂੰ ਨੀਚੇ ਉਤਾਰਨ ਲਈ ਕਰੇਨ ਮੰਗਵਾਈ ਗਈ ਹੈ ਤਾਂ ਜੋ ਉਸ ਨੂੰ ਨੀਚੇ ਉਤਾਰਿਆ ਜਾ ਸਕੇ। ਪੁਲਿਸ ਅਤੇ ਪਰਿਵਾਰਿਕ ਮੈਂਬਰਾਂ ਦੀ ਜਾਣਕਾਰੀ ਦੇ ਮੁਤਾਬਿਕ ਇਹ ਵਿਅਕਤੀ ਦਿਮਾਗੀ ਤੌਰ ਤੇ ਪਰੇਸ਼ਾਨ ਵੀ ਦੱਸਿਆ ਜਾ ਰਿਹਾ ਹੈ। ਇਹ ਕੰਪਲੇਂਟ ਪ੍ਰਾਪਤ ਹੋਈ ਸੀ, ਇਸਕੇ ਬਾਣਸੇ ਨੇ ਕੰਪਲੇਂਟ ਕੀਤੀ ਕਿ ਰਾਮ ਸਿੰਘ ਨਾਮ ਕਾ ਵਿਅਕਤੀ ਹੈ ਔਰ ਇਹ ਨਵਰਾਤਰੋਂ ਮੇਂ ਵਰਤੀ ਰਹਾ ਥਾ, ਉਸਕੀ ਵਜ੍ਹਾ ਸੇ ਇਸਕੇ ਦਿਮਾਗ ਮੇਂ ਥੋੜੀ ਪ੍ਰੋਬਲਮ ਸੀ ਹੋ ਗਈ ਹੈ, ਤੋ ਇਹ ਇਸੀ ਕੰਪਲੇਂਟ ਕੀਤੀ ਸੀ ਸਿਰ ਫੜੋਗਾ ਆਪਣੇ ਬਾਣਸੇ ਕਾ, ਤੋ ਇਹ ਆਇਆ ਥਾ ਔਰ ਆ ਕੇ ਆਪਣੇ ਆਪ ਪੇੜ ਪੇ ਚੜ੍ਹ ਕੇ ਬੈਠ ਗਿਆ ਹੈ। ਫਿਰ ਕੋਸ਼ਿਸ਼ ਕਰੀ ਜਾ ਰਹੀ ਹੈ, ਕਰੇਨ ਬੁਲਾਈ ਹੈ ਜੀ ਉਸਕੋ ਉਤਰਵਾਣੇ ਕੇ ਲੀਏ, ਕਰੇਨ ਕੇ ਪ੍ਰਯਾਸ ਇਸਕੋ ਉਤਾਰਾ ਜਾਏਗਾ। ਹਾਂ, ਇਹ ਕਹਿ ਰਿਹਾ ਮੈਂ ਉੱਪਰ ਸੇ ਕੂਦ ਜਾਊਂਗਾ, ਬਲੀ ਮੰਗਤਾ ਹੂੰ, ਇਸ ਤਰ੍ਹਾਂ ਕੁਛ ਉਲ ਜੁਲੂਲ ਬਾਤੇਂ ਕਰ ਰਿਹਾ ਹੈ। ਸੁਣੇ ਬਾਲੋ ਕੇ ਸੰਗਿਆਨ ਮੈਂ ਡਾਲ ਦਿਆ, ਚਾਸੀ ਮੁਨਾਸਿਬ ਕਰਵਾਈ ਹੋ ਕੀ ਜਾਏਗੀ ਜੀ। ਸੁਬਹ ਸੁਬਹ ਆ ਕੇ ਮੇਰੇ ਘਰ ਪਰ ਤਾਲਾ ਲਗਾ ਦਿਆ ਜਿਸ ਨੇ, ਮੈਂ ਖੋਲਣ ਗਿਆ ਪਿੱਛੇ ਸੇ ਤੋਂ ਈਂਟ ਮਾਰ ਦੀ, ਯਾਰ ਕਿਉਂ ਖੋਲ ਰਿਹਾ ਤੂੰ, ਤੁਝੇ ਮੈਂ ਨਾਸ਼ ਕਰ ਦੂੰਗਾ, ਯੇ ਕਰ ਦੂੰਗਾ, ਵੋ ਕਰ ਦੂੰਗਾ, ਮੇਰੀ ਮਾਂ ਬਹਿਨ ਮੇਰੀ ਮਾਂ ਕੋ ਵੀ ਗਾਲੀ ਦੀ, ਬਾਪ ਕੋ ਵੀ ਗਾਲੀ ਦੀ, ਹਮਾਰੇ ਘਰ ਮੈਂ ਮਾਰ ਪਿੱਟ ਗਈ, ਪੂਰੇ ਪੜੋਸੀ ਰਾਮ ਸਿੰਘ ਹੈ, ਉਮਰ ਤੋਂ 30-32 ਜੋ ਵੀ ਹੋਗੀ, ਦਿਮਾਗੀ ਤੌਰ ਪਰ ਕੁਛ ਨਹੀਂ ਪਰੇਸ਼ਾਨ ਹੈ, ਪਿਛਲੀ ਵਾਰ ਵੀ ਐਸੇ ਕਰਾ ਥਾ, ਇਸਕੋ ਹੋਸਪਿਟਲਾਈਜ਼ ਕੀਆ ਗਿਆ ਥਾ, ਉਹਨਾਂ ਨੇ ਸਾਫ਼ ਕਰ ਦਿਆ ਥਾ ਕਿ ਇਸਕੋ ਕੁਛ ਨਹੀਂ ਹੈ।